ਛੋਟਾ ਬ੍ਰਦਰ ਹੈ ਜੀ ਮੇਰਾ। ਦੇਖੋ ਜੀ, ਜੋ ਕਰਤਾ ਠੀਕ ਹੈ ਜੀ, ਮਾਣ ਹੈ ਜੀ ਸਾਨੂੰ ਕਰਤੇ, ਜੋ ਠੀਕ ਹੈ ਉਹਨੇ ਸਹੀ ਕੀਤਾ ਜੀ, ਕਿਉਂਕਿ ਗ੍ਰੰਥ ਸਾਹਿਬ ਤੋਂ ਸਾਡੇ ਤੋਂ ਉੱਪਰ, ਗ੍ਰੰਥ ਸਾਹਿਬ ਤੋਂ ਸਾਡੇ ਉੱਪਰ ਹੈ ਜੀ ਸਾਡੇ ਸਭ ਤੋਂ ਜੀ। ਕਾਰਵਾਈ ਜੀ ਦੇਖੋ, ਪ੍ਰਸ਼ਾਸਨ ਨੂੰ ਇਹ ਕਾਰਵਾਈ ਕਰਨੀ ਚਾਹੀਦੀ, ਹੁਣ ਨਾ ਤਾਂ ਸਾਨੂੰ ਦੱਸਿਆ ਉਹਨਾਂ ਨੇ, ਬ੍ਰਹਿਮੰਡ 'ਤੇ ਭੇਜ ਤਿਆ, ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਉਹਨਾਂ ਨੇ ਪ੍ਰਸ਼ਾਸਨ ਨੇ ਜੀ। ਹਾਂਜੀ, ਬਰਜਿੰਦਰ ਸਿੰਘ ਸੋਢੀ ਜੀ ਵਕੀਲ ਕੀਤੇ ਹਾਂ ਜੀ ਅਸੀਂ, ਦੇਖਦੇ ਹਾਂ ਜੀ ਕੀ ਬਣਦਾ ਜੀ। ਬਾਕੀ ਜ਼ਿਆਦਾਤਰ ਤਾਂ ਇਹੀ ਆ ਵੀ ਅਸੀਂ ਮਿਲਣਾ ਚਾਹੁੰਦੇ ਹਾਂ ਇੱਕ ਵਾਰੀ ਆਪਣੇ ਬੱਚੇ ਨੂੰ ਜੀ। ਹਾਂਜੀ, ਹੋ ਸਕਦਾ ਜੀ, ਸਾਡੇ ਤੋਂ ਉਹਲਾ ਤਾਂ ਰੱਖਿਆ ਜਾ ਰਿਹਾ ਸਾਰਾ ਕੁਛ ਜੀ। ਹਾਂਜੀ, ਮੰਗ ਕਰਦੇ ਜੀ ਇੱਕ ਵਾਰੀ ਮਿਲਣ ਦਿੱਤਾ ਜਾਵੇ ਸਾਨੂੰ ਉਹਦੇ। ਹਾਂਜੀ, ਹਾਂਜੀ ਉਹ ਵੀ ਹੋ ਸਕਦਾ ਜੀ, ਸਿਕਿਉਰਿਟੀ ਤਾਂ ਲੱਗੀ ਹੋਈ ਹੈ ਵੈਸੇ ਉੱਥੇ। ਹਾਂਜੀ, ਉਹ ਤਾਂ ਲੱਗੀ ਹੋਈ ਹੈ ਸਾਨੂੰ। ਦੇਖੋ ਜੀ, ਅਸੀਂ ਅੱਜ ਇੱਥੇ ਆਏ ਹਾਂ ਕਿ ਥੋੜ੍ਹੇ ਦਿਨ ਪਹਿਲਾਂ ਇੱਕ ਦੁਸ਼ਟ ਸੀਗਾ ਨਾਭਾ ਜੇਲ੍ਹ ਦੇ ਵਿੱਚ, ਜਿਹਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਸੀ, ਉਹਦਾ ਦੋ ਨੌਜਵਾਨ ਸਿੰਘਾਂ ਨੇ ਇਨਸਾਫ ਲਿਆ, ਅਤੇ ਹੁਣ ਉਹ ਦੋ ਨੌਜਵਾਨ ਜਿਹੜੇ ਨੇ ਉਹ ਪੁਲਿਸ ਰਿਮਾਂਡ 'ਤੇ ਨੇ। ਭਾਰਤ ਦਾ ਕਾਨੂੰਨ ਕਹਿੰਦਾ, ਇੱਥੋਂ ਦੀ ਸੁਪਰੀਮ ਕੋਰਟ ਕਹਿ ਰਹੀ ਹੈ ਕਿ ਕੋਈ ਵੀ ਬੰਦਾ ਕਿਸੇ ਵੀ ਕੇਸ 'ਚ ਹੋਵੇ, ਕਿਸੇ ਵੀ ਤਰ੍ਹਾਂ ਦਾ ਕ੍ਰਿਮੀਨਲ ਹੋਵੇ, ਉਹਨੂੰ ਜਿਹੜੀ ਕਾਨੂੰਨ ਸਹਾਇਤਾ ਪਹਿਲਾਂ ਦੇਣੀ ਬਣਦੀ ਹੈ ਜਦੋਂ ਵੀ ਉਹਨੂੰ ਪੇਸ਼ ਕਰਨਾ ਜੱਜ ਦੇ। ਪਹਿਲੀ ਗੱਲ ਤਾਂ ਇਹਨਾਂ ਨੇ ਹਜੇ ਤੱਕ ਪਰਿਵਾਰ ਨੂੰ ਇਨਫੋਰਮ ਨਹੀਂ ਕੀਤਾ ਕਿ ਸਾਡੀ ਕਸਟੱਡੀ 'ਚ ਹੈ, ਰਿਮਾਂਡ 'ਤੇ ਹੈ, ਪਟਿਆਲੇ ਹੈ, ਨਾਭੇ ਹੈ, ਕੁਛ ਵੀ ਨਹੀਂ ਦੱਸਿਆ ਗਿਆ। ਅਤੇ ਜਿਹੜੀ ਦੂਜੀ ਗੱਲ ਹੈ, ਨਾ ਹੀ ਇਹਨਾਂ ਦੇ ਵਕੀਲ ਨੂੰ ਬੁਲਾਇਆ ਗਿਆ, ਨਾ ਹੀ ਪਰਿਵਾਰ ਨੂੰ ਕਿਹਾ ਗਿਆ ਕਿ ਤੁਸੀਂ ਵਕੀਲ ਕਰੋ, ਵਕੀਲ ਨੂੰ ਬੁਲਾਓ। ਕਿਸੇ ਤਰ੍ਹਾਂ ਦੀ ਪੁਲਿਸ ਨੇ ਗੁਪਤ ਜਾਣਕਾਰੀ ਰੱਖੀ ਹੈ, ਕਿਉਂ ਰੱਖੀ ਹੈ ਇਹ ਸਾਨੂੰ ਪਤਾ ਨਹੀਂ, ਪਰ ਸਾਨੂੰ ਗੁਪਤ ਜਾਣਕਾਰੀ ਰੱਖਣ 'ਤੇ ਸ਼ੰਕਾ ਪੈਦਾ ਹੋ ਰਿਹਾ ਸਾਡੇ ਮਨਾਂ 'ਚ ਕਿ ਉਹ ਨੌਜਵਾਨਾਂ ਨਾਲ ਪੰਜਾਬ ਪੁਲਿਸ ਹੈ ਮਾੜਾ ਵਤੀਰਾ ਪੇਸ਼ ਕਰ ਰਹੀ ਹੈ, ਅਤੇ ਸਾਨੂੰ ਸ਼ੱਕ ਵੀ ਹੈ ਕਿ ਉਹਨਾਂ ਦਾ ਕੋਈ ਨੁਕਸਾਨ ਸਰਕਾਰ ਡੇਰਾ ਮੁਖੀ ਜਾਂ ਇਹਨਾਂ ਦੇ ਕਹਿਣ ਦੇ ਉੱਤੇ ਕਰ ਸਕਦੀ ਹੈ। ਅਤੇ ਜੇ ਕੱਲ੍ਹ ਨੂੰ ਉਹਨਾਂ ਦਾ ਕੋਈ ਨੁਕਸਾਨ ਹੁੰਦਾ ਨੌਜਵਾਨਾਂ ਦਾ, ਤਾਂ ਇਹਦੇ ਲਈ ਸਿੱਧੀ ਵੇ ਸਿੱਧੀ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਦੀ ਜ਼ਿੰਮੇਵਾਰੀ ਹੋਵੇਗੀ। ਅਸੀਂ ਅੱਜ ਇੱਥੇ ਬਰਜਿੰਦਰ ਸਿੰਘ ਸੋਢੀ ਵਕੀਲ ਕੀਤਾ ਹੈ, ਰਲ ਕੇ ਅਸੀਂ ਹੋਰ ਵੀ ਮੇਰੇ ਨਾਲ ਨੇ, ਅਤੇ ਕਿ ਉਹ ਨੌਜਵਾਨਾਂ ਨੂੰ ਪਹਿਲਾਂ ਤਾਂ ਮਿਲਾਇਆ ਜਾਵੇ ਸਾਨੂੰ, ਤਾਂ ਕਿ ਅਸੀਂ ਨੌਜਵਾਨਾਂ ਨਾਲ ਗੱਲਬਾਤ ਕਰੀਏ, ਪੁੱਛੀਏ ਕਿ ਕੀ ਠੀਕ ਨੇ ਉਹ, ਉਹਨਾਂ ਦਾ ਮੈਡੀਕਲ ਵੀ ਕਰਾਇਆ, ਅਤੇ ਕਿਤੇ ਉਹਨਾਂ ਨੂੰ ਮਨੁੱਖੀ ਜਿਹੜੇ ਤਸ਼ੱਦਦ ਹੈ ਉਹ ਤਾਂ ਨਹੀਂ ਉਹਨਾਂ ਦੇ ਉੱਤੇ ਢਾਇਆ ਜਾ ਰਿਹਾ। ਸੋ ਸਾਰੀ ਗੱਲਾਂ ਨੂੰ ਲੈ ਕੇ ਅਸੀਂ ਇੱਥੇ ਕੋਰਟ ਦੇ ਵਿੱਚ ਜਿਹੜੇ ਅੱਜ ਸਪੈਸ਼ਲ ਕੋਰਟ 'ਚ ਬੈਠੇ ਨੇ ਜੱਜ ਸਾਹਿਬ, ਉਹਨਾਂ ਦੇ ਅੱਗੇ ਰਿਕੁਐਸਟ ਕੀਤੀ ਹੈ, ਅਤੇ ਉਹਨਾਂ ਨੇ ਕਿਹਾ ਵੀ ਹੈ ਵੀ ਇਹਨਾਂ ਦੇ ਜਲਦ ਤੋਂ ਜਲਦ ਪਰਿਵਾਰ ਨੂੰ ਮਿਲਾਇਆ ਜਾਵੇ। ਬਿਲਕੁਲ ਬਿਲਕੁਲ ਜੀ, ਹਰ ਤਰ੍ਹਾਂ ਦੀ ਇਹਨਾਂ ਦੀ ਮਦਦ ਹੋਊਗੀ, ਨਾਲ ਖੜੇ ਹਾਂ, ਜਦੋਂ ਤੱਕ ਉਹ ਸਿੱਖ ਨੌਜਵਾਨ ਨੇ ਜਿਹੜੇ ਉਹ ਬਾਹਰ ਨਹੀਂ ਆ ਜਾਂਦੇ, ਇਹਨਾਂ ਦੇ ਬਿਲਕੁਲ ਮੋਢੇ ਦੇ ਨਾਲ ਮੋਢਾ ਲੱਗ ਖੜਾਂਗੇ ਅਸੀਂ। ਪਰਿਵਾਰ ਦਾ ਇਹ ਕੌਮੀ ਪਰਿਵਾਰ ਹੈ, ਸਾਥ ਦੇਣਾ ਚਾਹੀਦਾ ਉਹਨਾਂ ਦੀ ਕੇਸ ਦੀ ਪੈਰਵਾਹੀ। ਜਹਿਦਾਰ ਜਗਤਾਰ ਸਿੰਘ ਹਵਾਰਾ ਵੱਲੋਂ ਬਣਾਈ 21 ਮੈਂਬਰੀ ਕਮੇਟੀ ਉਹ ਕੇਸ ਦੀ ਪੈਰਵਾਹੀ ਕਰੇਗੀ, ਵਕੀਲਾਂ ਦੀ ਵੀ ਜੋ ਵਕੀਲਾਂ ਦਾ ਪੈਨਲ ਸਾਨੂੰ ਲੋੜ ਪਈ ਉਹ ਹੋਏਗਾ। ਆਖਰ ਇਹਨਾਂ ਨੂੰ ਬਰੀ ਕਰਾਉਣ ਤੱਕ ਸਾਰੀ ਜ਼ਿੰਮੇਵਾਰੀ ਪਰਿਵਾਰ ਨਾਲ ਹਮਦਰਦੀ ਹੈ, ਪੂਰੀ ਪਰਿਵਾਰ ਨਾਲ ਖੜੀ ਹੈ, ਉਹ ਪੂਰੀ ਡਿਊਟੀ ਨਿਭਾਵੇਗੀ ਆਪਣੀ। ਦੂਜੇ ਪਾਸੇ ਡੇਰਾ ਪ੍ਰੇਮੀਆਂ ਵੱਲੋਂ ਇਹ ਮੰਗ ਵੀ ਕੀਤੀ ਜਾ ਰਹੀ ਹੈ ਕਿ ਜਿਹੜਾ ਇਹ ਕੇਸ ਹੈ ਇਹ ਬਰੀ ਕੀਤਾ ਜਾਵੇ, ਜਿਹੜੇ ਵੀ ਬੰਦੇ ਬੇਬੀ ਮਾਮਲੇ ਦੇ ਵਿੱਚ ਉਹਨਾਂ ਦੇ ਅੰਦਰ ਕੀਤੇ। ਦੇਖੋ ਉਹ ਤਾਂ ਬੈਰੀ ਕਹਿਣਗੇ ਹੀ, ਉਹਨਾਂ ਨੇ ਉਹ ਕਰੇ ਆ, ਜੁਰਮ ਕਰੇ ਆ, ਇਸ ਤੋਂ ਉੱਪਰ ਕਿਹੜਾ ਜੁਰਮ ਹੋ ਸਕਦਾ। ਦੇਖੋ ਗੁਰੂ ਗ੍ਰੰਥ ਸਾਹਿਬ ਦਾ ਕਿਸੇ ਨਾਲ ਬੈਰ ਭੇਦਭਾਵ ਨਹੀਂ, ਸਾਰੀ ਉਹਨਾਂ ਨੂੰ ਮਨੁੱਖਤਾ ਨੂੰ ਉਹਨਾਂ ਦਾ ਜੋ ਸੰਦੇਸ਼ ਹੈ ਉਹ ਸਾਂਝਾ, ਪਰ ਉਹਨਾਂ ਨੇ ਇਹੋ ਜਿਹਾ ਪਾਪ ਕਰਿਆ ਨਾ। ਦੇਖੋ ਉਸ ਟਾਈਮ ਜਵਾਹਰ ਕੇ ਤੋਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਕਰਿਆ, ਖਿਲਾਰ ਕੇ ਚੈਲੰਜ ਕਰਿਆ, ਉੱਥੇ ਇਸ਼ਤਿਹਾਰ ਲਾਏ ਪਿੰਡਾਂ 'ਚ,
ਬਈ ਅਸੀਂ ਤੁਹਾਡਾ ਗੁਰੂ ਚੋਰੀ ਕਰਿਆ, ਤੁਸੀਂ ਹੈ ਜਾਣ ਕਰੋ ਕੁਛ ਤੁਹਾਡੇ 'ਚ। ਪਰ ਉਸ ਟਾਈਮ ਸਰਕਾਰ ਦੀ ਜੋ ਬਣਦੀ ਜ਼ਿੰਮੇਵਾਰੀ ਸੀ, ਬਾਦਲ ਸਰਕਾਰ ਸੀ, ਉਹਨਾਂ ਨੂੰ ਅਰੈਸਟ ਕਰਦੀ, ਉਹਨੂੰ ਕੇਸ ਨੂੰ ਟਰੇਸ ਕਰਦੀ, ਜੇ ਉਸ ਟਾਈਮ ਸਹੀ ਕਾਰਵਾਈ ਹੁੰਦੀ ਸਰਕਾਰ ਵੱਲੋਂ। ਪਰ ਉਹਨਾਂ ਨੇ ਆਪਣੇ ਵੋਟਾਂ ਦੇ ਉਸ ਕਰਕੇ, ਕੁਰਸੀ ਦੇ ਲਾਲਚ ਕਰਕੇ ਗੁਰੂ ਨੂੰ ਵੀ ਪਿੱਠ ਦਿਖਾਈ ਹੈ। ਇਸ ਕਰਕੇ ਇਹ ਕਾਂਡ ਵਾਪਰਿਆ। ਜੇ ਕਿਤੇ ਜਦ ਪੂਰੀ ਕਾਰਵਾਈ ਹੁੰਦੀ ਹੈ ਉਸ 'ਤੇ, ਅੱਜ ਇਹ ਕਾਂਡ ਵਾਪਰਦਾ ਨਹੀਂ ਸੀ। ਇਹਨਾਂ ਨੇ ਪੈਰਵੀ ਵਾਸਤੇ ਆਪਣਾ ਉਪਰਾਲਾ ਕਰ ਰਹੇ ਨੇ ਉਹਨਾਂ ਬੰਦਿਆਂ ਦੀ, ਜਿਹੜੇ ਦੋ ਬੰਦੇ ਮਨਿੰਦਰ ਸਿੰਘ ਅਤੇ ਗੁਰਸੇਵਕ ਸਿੰਘ ਨੂੰ ਨਾਭੇ ਦੇ 101 ਨੰਬਰ FIR ਜਿਹੜੀ ਦਰਜ ਹੋਈ ਨਾਭਾ ਕਤਵਾਲੀ ਦੇ ਵਿੱਚ ਕਤਲ ਦੀ, ਉਹਦੇ ਵਿੱਚ ਕੇਸ ਦੀ ਪੈਰਵੀ ਕੀਤੀ ਜਾ ਸਕੇ। ਪਰ ਦੁੱਖ ਦੀ ਗੱਲ ਇਹ ਹੈ ਕਿ ਇਹਨਾਂ ਨੂੰ ਜਦੋਂ ਗ੍ਰਿਫਤਾਰ ਕੀਤਾ ਗਿਆ ਤਾਂ ਇਹਨਾਂ ਦੇ ਕਾਨੂੰਨ ਅਨੁਸਾਰ ਪੁਲਿਸ ਵਾਲਿਆਂ ਦੀ ਡਿਊਟੀ ਬਣਦੀ ਸੀ ਕਿ ਤੁਰੰਤ ਇਹਨਾਂ ਦੇ ਪਰਿਵਾਰ ਦੇ ਜੀਵ ਨੂੰ ਇਤਲਾਹ ਦਿੰਦੇ ਅਤੇ ਉਹਨਾਂ ਨੂੰ ਦੱਸਦੇ ਵੀ ਅਸੀਂ ਫਲਾਣੀ ਤਰੀਕ ਨੂੰ ਫਲਾਣੀ ਥਾਂ 'ਤੇ ਪੇਸ਼ ਕਰਨਾ ਅਤੇ ਉਹ ਜੇ ਮਿਲਣਾ ਚਾਹੁਣ ਮਿਲ ਲੈਣ, ਕੱਪੜਾ ਲੀੜਾ ਕੋਈ ਦੇਣਾ ਚਾਹੋ ਦੇ ਦੇਣ। ਪਰ ਕੋਈ ਵੀ ਐਸਾ ਜਿਹੜਾ ਨਾ ਇਹਨਾਂ ਦੇ ਘਰਦਿਆਂ ਨੂੰ ਤਲਾਹ ਦਿੱਤੀ ਗਈ, ਨਾ ਇਹਨਾਂ ਨੂੰ ਕਿਹਾ ਗਿਆ ਫਲਾਣੀ ਥਾਂ 'ਤੇ ਪੇਸ਼ ਕਰਨਾ, ਤੁਸੀਂ ਆਪਣਾ ਵਕੀਲ ਇੰਗੇਜ ਕਰ ਲਓ। ਅਤੇ ਇਸ ਕਰਕੇ ਇਹਨਾਂ ਨੇ ਵਾਇਲੇਸ਼ਨ ਕੀਤੀ। ਅਸੀਂ ਅਦਾਲਤ ਦੇ ਮੈਂ ਨੋਟਿਸ ਲਿਆਂਦੀ ਸੀ ਇਫੈਕਟ, ਅਤੇ ਅਦਾਲਤ ਨੇ ਇਸ ਸਹੀ ਸ਼ਮਸ਼ੇਰ ਸਿੰਘ ਨੂੰ ਬੁਲਾਇਆ ਅਤੇ ਉਹ ਬੁਲਾ ਕੇ ਉਹਨੂੰ ਹਦਾਇਤ ਕੀਤੀ ਹੈ ਕਿ DSP ਸਾਹਿਬ ਜਿਹੜੇ ਵਰਿੰਦਰਜੀਤ ਸਿੰਘ ਨੇ ਘੁੰਮਣ, ਉਹਨਾਂ ਨਾਲ ਗੱਲਬਾਤ ਕਰਕੇ ਇਮੀਡੀਏਟ ਮੁਲਾਕਾਤ ਦਾ ਪਰਿਵਾਰ ਦੇ ਵਰਿੰਦਰਾਂ ਦੇ ਵਕੀਲ ਦਾ ਪ੍ਰਬੰਧ ਕੀਤਾ ਜਾਵੇ ਤਾਂ ਕਿ ਵਕਾਲਤਨਾਮਾ ਵੀ ਸਾਈਨ ਕਰਵਾ ਲਈ ਅਤੇ ਜਾਣਕਾਰੀ ਵੀ ਲੈ ਲਈਏ ਕਿ ਕੀ ਉਹਨਾਂ ਦੀ ਹਾਲਤ ਸਿਹਤ ਸੂਤ ਠੀਕ ਹੈ, ਬਿਲਕੁਲ ਮੈਡੀਕਲ ਵਗੈਰਾ ਹੋਇਆ ਪ੍ਰੋਪਰ। ਮੈਨੂੰ ਕਿਹਾ ਗਿਆ ਅਤੇ ਮੈਂ ਡੈਫੀਨੇਟਲੀ ਲੜਾਂਗਾ।